सैमीनार हाजर स्रोता जन साध संगत जी, इस समय पेपर पढ़ने वाले विद्वान सैमीनार के कन्वीनर डॉक्टर जोत सिंह जी और ये सब कुछ दे करता धरता जिन्हां करके सैमीनार हो रहा है, संत ज्ञानी अमीर सिंह जी फतेह बुलाइए। वाहेगुरू जी का खालसा, वाहेगुरू जी की फतेह। मेरा पेपर बहुता लम्मा नहीं, मैं पढ़ांगा नहीं, कुछ गल्लां करांगा। सब तो पहली गल, असी संत जी नूं वधाई दे रहे हैं इस गल लई वधाई कि वह सैमीनार कर रहे हैं, परंतु मैं इस तो भी वड्डी वधाई की गल कर रहा कि सिखां दी इक बदकिस्मती है कि अज तक असी सिख सिद्धांत नूं समझण दा कोई उपराला नहीं कीता। यह शायद पहला सैमीनार होएगा जदों असी सिखी दे किरत सिद्धांत नूं समझण दे यतन कर रहे हैं। मेरे पेपर दा जिहड़ा विशा है किरत दा सिख सिद्धांत अते आधुनिक आर्थिकता। जदों असी आधुनिक आर्थिकता दे प्रसंग दे विच किरत दे सिख सिद्धांत नूं देखदे हां तां साडे सामने दो पहलू आउंदे ने। एक पहलू सिखां दीआं प्राप्तियां दा ते दूसरा पहलू सिखां दीआं अप्राप्तियां दा। जदों असी प्राप्तियां वल झात मारदे हां तां भारत की दुनिया दे विच सिखां वर्गा मेहनती हड्डभन भी कमाई करन वाला मनुख शायद ही सानू लभे। इस धरती दे उत्ते जिहड़े लोग दूजियां दे सहारे ते पलदे सी, गुरु साहब ने सानू संदेश दिता कि सानू हत्थी किरत करनी चाहीदी है। तो किरत करन दी इक एग्जाम्पल जिहड़ी मैं गल कीती है कि इहदी मिसाल कोई नहीं है, मैं बकायदा अंकड़े दे आधार ते गल करांगा। आबादी के लिहाज के नाल और रकबे के हिसाब के नाल पंजाब इंडिया की 2% तो घट आबादी और इलाका बनता है, परंतु जदों असी देखते हैं कि नैशनल भंडार के 60% कणक और 40% झोना पंजाब वालों पैदा किया जाता रहा। मैं इस करके कह रहा कि हुण ये अंकड़े थोड़ी तब्दीली आ रही है, पंजाब की जमीन खेतीबाड़ी तो नहीं है। 2% बंदिया ने 40% या 60% तक की जिहड़ी कंट्रीब्यूशन किवें कीती, इहदे पिछे एक राज है कि सानू गुरु महाराज ने हत्थी किरत की जांच सिखाई है कि हर इंसान पंजाब। दूसरी एग्जाम्पल, भारत दे विच तुसी किसे भी धार्मिक स्थान पर जाओ, थोड़े दुआले मंगतियां की भीड़ इकट्ठी हो जाएगी, परंतु पंजाब एक अजिही धरती है जिथे तुहानू मंगता नहीं मिलेगा। सिखां दे बारे एक किसे नॉन सिख दा चुटकला, कहिंदा भी सिख मंग के नहीं खांदा, खो के खा सकदा। कहण दा भाव कि जिहड़ा मंगणा है वह किन्ना माड़ा है। विदेशां च जिथे भी सिख गए ने अपनी किरत दे नाल अपने कारोबारां दीआं वड्डीआं मल्लां मारियां ने। इह साडीआं प्राप्तियां ने। जिहड़ियां अप्राप्तियां नाम कामयाबियां की ने, असीं इहदे वल झात मारीए। इहदी भी तस्वीर ओडी वड्डी है, वड्डी इस करके कि जदों तो अंग्रेज़ आए, अंग्रेज़ां ने आके की कीता कि सब तो पहला सिख आर्मी खत्म कीती और सिखां नूं इह लालच दिता कि थोड़े हत्थां दे विच कृपाणा नहीं होने चाहिए, हथियार नहीं होने चाहिए और हलां दे मुन्ने होने चाहिए। आ नारा दिता दब के वाह रज के खा। उस तो बाद दे विच इन्हां ने जो जिस दे बारे डॉक्टर अनुराग जी गल कर रहे थे कि राजनीतिक प्रबंध इदां दा दिता, जां जिस बारे भाई पिंदरपाल जी गल करके गए ने कि असी जिहड़ी माया जां पूंजी दे अधीन हुंदे जा रहे हां इह तों सानूं बचना चाहीदा। ये अंग्रेज़ां दे आउण दे नाल इह तब्दीली वापरी। तब्दीली की वापरी, जां जिस संसार दे विच जिस समय दे विच असी रह रहे हां इह पूंजी दा युग है। साडा जिहड़ा जीवन है पहला नाम दे अधीन किया गया सीगा, आधुनिक आर्थिकता ने इहनूं पूंजी दे अधीन कर दिता। असी जिन्ना हुण तक पढ़िया सानूं इह पढ़ाया गया कि मनुख दीआं तिन्न बुनियादी लोड़ां ने, रोटी कपड़ा ते मकान। इह सिद्धांत साडा नहीं है,
ਇਹ ਸਿਧਾਂਤ ਪੱਛਮ ਦਾ ਸਿਧਾਂਤ ਹੈ। ਪੱਛਮ ਦੇ ਜਿੰਨੇ ਵਿਦਵਾਨ ਹੋਏ ਨੇ ਉਹਨਾਂ ਨੇ ਆਪਣੀ ਗੱਲ ਇੱਥੋਂ ਸ਼ੁਰੂ ਕੀਤੀ ਹੈ। ਜਦੋਂ ਅਸੀਂ ਸਾਡੇ ਸਿਧਾਂਤ ਦੀ ਗੱਲ ਕਰਦੇ ਹਾਂ, ਗੁਰਮਤ ਦੇ ਸਿਧਾਂਤ ਦੀ ਗੱਲ ਕਰਦੇ ਹਾਂ, ਤਾਂ ਉੱਥੇ ਮਨੁੱਖ ਦੀਆਂ ਇਹ ਤਿੰਨ ਬੁਨਿਆਦੀ ਲੋੜਾਂ ਨਹੀਂ ਹਨ। ਇੱਕ ਧਰਮ ਦਾ ਚਿੰਤਕ ਹੈ, ਉਹਦਾ ਨਾਮ ਪੌਲ ਟਿਲਚ ਹੈ। ਉਹ ਕਹਿੰਦਾ ਜਿਹੜੀਆਂ ਇਹ ਲੋੜਾਂ ਨੇ ਇਹ ਤਾਂ ਜਾਨਵਰ ਵੀ ਪੂਰਾ ਕਰਦੇ ਨੇ, ਪਸ਼ੂ ਪੰਛੀਆਂ ਦੀਆਂ ਵੀ ਇਹ ਲੋੜਾਂ ਨੇ, ਪਰੰਤੂ ਇਨਸਾਨ ਦੀਆਂ ਜਿਹੜੀਆਂ ਲੋੜਾਂ ਨੇ ਉਹਦੇ ਸਪਿਰਚੁਅਲ ਕੰਸਰਨ ਨੇ, ਉਹਦੀ ਧਾਰਮਿਕਤਾ ਹੈ। ਸਾਡੀ ਜਿਹੜੀ ਲੋੜ ਹੈ, ਜਿਹੜਾ ਆਧਾਰ ਹੈ ਜੀਵਨ ਦਾ, ਉਹ ਗੁਰੂ ਮਹਾਰਾਜ ਨੇ ਸਾਨੂੰ ਨਾਮ ਦੱਸਿਆ ਸੀ। ਨਾਮ ਨਾਲੋਂ ਟੁੱਟ ਕੇ ਜਿਹੜੀ ਕਿਰਤ ਕਰ ਰਹੇ ਹਾਂ ਅਸੀਂ, ਜਾਂ ਜਿਸ ਕਿਰਤ ਦੇ ਪਿੱਛੇ ਸਾਨੂੰ ਲਗਾ ਦਿੱਤਾ, ਉਹਦੇ ਵਿੱਚ ਟੈਨਸ਼ਨ ਹੈ। ਟੈਨਸ਼ਨ ਕਿਸ ਕਿਸਮ ਦੀ ਹੈ ਕਿ ਅੱਜ ਅਸੀਂ ਆਪਣੇ ਜੀਵਨ ਨੂੰ ਇੱਕ ਪੱਖੀ ਬਣਾ ਲਿਆ। ਮੈਂ ਨਹੀਂ ਕਹਿੰਦਾ ਕਿ ਸਾਡੇ ਕੋਲ ਵੱਡੀਆਂ ਕੋਠੀਆਂ ਨਹੀਂ ਹੋਣੀਆਂ ਚਾਹੀਦੀਆਂ, ਕਾਰਾਂ ਨਹੀਂ ਹੋਣੀਆਂ ਚਾਹੀਦੀਆਂ, ਸਾਡੇ ਘਰ ਮੋਤੀਆਂ ਦੇ ਨਹੀਂ ਹੋਣੇ ਚਾਹੀਦੇ, ਪਰ ਕੇਵਲ ਕਾਰਾਂ ਅਤੇ ਮੋਤੀ ਸਾਡਾ ਜੀਵਨ ਨਹੀਂ। ਜੋ ਸਾਡਾ ਜੀਵਨ ਸਾਨੂੰ ਗੁਰੂ ਮਹਾਰਾਜ ਨੇ ਦੱਸਿਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਪੰਚਮ ਪਾਤਸ਼ਾਹ ਹਜ਼ੂਰ ਧਰਮ ਦੀ ਸਭ ਤੋਂ ਵੱਡੀ ਪਰਿਭਾਸ਼ਾ ਦੇ ਰਹੇ ਨੇ ਕਿ ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਜਦ ਤੱਕ ਸਾਡੇ ਕਰਮ ਨਿਰਮਲ ਨਹੀਂ ਹੋਣਗੇ, ਜਦ ਤੱਕ ਅਸੀਂ ਨਾਮ ਨਹੀਂ ਜਪਾਂਗੇ, ਤਾਂ ਸਾਡੀ ਕਿਰਤ ਦੇ ਵਿੱਚ ਖੋਟ ਆਏਗਾ। ਖੋਟ ਕਿਸ ਕਿਸਮ ਦਾ ਆਇਆ? ਅੱਜ ਸਾਡੀ ਹਾਲਤ ਇਹ ਹੈ ਕਿ ਸਾਨੂੰ ਸ਼ੁੱਧ ਦੁੱਧ ਨਹੀਂ ਮਿਲਦਾ, ਸ਼ੁੱਧ ਸਬਜ਼ੀ ਨਹੀਂ ਮਿਲਦੀ, ਇੱਥੋਂ ਤੱਕ ਕਿ ਸਾਨੂੰ ਸ਼ੁੱਧ ਜ਼ਹਿਰ ਨਹੀਂ ਮਿਲਦਾ। ਜ਼ਹਿਰ ਵੀ ਬਹੁਤ ਸਾਰੇ ਕਿਸਾਨਾਂ ਦੀ ਸਮੱਸਿਆ ਆਉਂਦੀ ਹੈ ਕਿ ਦਵਾਈ ਦੀ ਸਪਰੇਅ ਕਰਦੇ ਹਾਂ, ਉਹ ਅਸਰ ਨਹੀਂ ਕਰਦੀ। ਮਤਲਬ ਇੱਥੋਂ ਤੱਕ ਦੀ ਜਿਹੜੀ ਮਿਲਾਵਟ ਜਦੋਂ ਜੀਵਨ ਦੇ ਵਿੱਚ ਆ ਜਾਵੇ, ਤਾਂ ਸਾਡਾ ਜੀਵਨ ਵੀ ਜ਼ਹਿਰੀਲਾ ਹੋਏਗਾ, ਸਾਡੇ ਰਿਸ਼ਤੇ ਜ਼ਹਿਰੀਲੇ ਹੋਣਗੇ, ਅਤੇ ਜੀਵਨ ਦੇ ਵਿੱਚੋਂ ਪਵਿੱਤਰਤਾ ਖਤਮ ਹੋਏਗੀ। ਪਵਿੱਤਰਤਾ ਦੇ ਨਾਲ ਹੀ ਪ੍ਰੇਮ ਹੈ, ਜੇ ਪ੍ਰੇਮ ਖਤਮ ਹੋ ਗਿਆ ਤਾਂ ਧਰਮ ਖਤਮ ਹੋ ਗਿਆ। ਅਸੀਂ ਗੱਲਾਂ ਧਰਮ ਦੀਆਂ ਕਰਦੇ ਹਾਂ, ਪਰੰਤੂ ਧਰਮ ਜਿਉਂਦੇ ਨਹੀਂ, ਹੰਢਾਉਂਦੇ ਨਹੀਂ। ਗੱਲਾਂ ਕਰਨੀਆਂ ਚੰਗੀਆਂ ਲੱਗਦੀਆਂ ਨੇ, ਵਿਸ਼ਵਾਸ ਦੇ ਤੌਰ 'ਤੇ ਅਸੀਂ ਬਹੁਤ ਵੱਡੇ ਹਾਂ, ਪਰੰਤੂ ਸਾਡੇ ਪ੍ਰਚਾਰਕ ਵੀ ਅੱਜ ਪ੍ਰੋਫੈਸ਼ਨਲ ਹੋ ਗਏ ਨੇ। ਪ੍ਰੋਫੈਸ਼ਨਲ ਮਤਲਬ ਜਿਵੇਂ ਕਿ ਡਾਕਟਰ ਹੈ, ਇੰਜੀਨੀਅਰ ਹੈ, ਕਿੱਤਾਕਾਰ ਹੈ। ਪ੍ਰੋਫੈਸ਼ਨਲ ਦਾ ਮਤਲਬ ਜੇ ਉਹ ਕੰਮ ਕਰਦਾ ਤਾਂ ਉਹਨੂੰ ਪੈਸੇ ਮਿਲਣਗੇ। ਅਤੇ ਪ੍ਰਚਾਰਕਾਂ ਦੀ ਜਦ ਨਜ਼ਰ ਜਦੋਂ ਬੋਲਦੇ ਕਿ ਇਹ ਮਾਇਆ ਨਾਗਣੀ ਹੈ, ਤਾਂ ਬਹੁਤ ਚੰਗਾ ਲੱਗਦਾ, ਪਰੰਤੂ ਜਦੋਂ ਉਹਨਾਂ ਦੀ ਨਜ਼ਰ ਚੜ੍ਹਾਵੇ ਵੱਲ ਹੁੰਦੀ ਹੈ, ਤਾਂ ਬੈਠੀ ਸੰਗਤ ਨੂੰ ਪਤਾ ਲੱਗ ਜਾਂਦਾ ਕਿ ਜੋ ਇਹ ਬੋਲ ਰਿਹਾ, ਇਹਦੀ ਕਹਿਣੀ ਔਰ ਕਰਨੀ ਦੇ ਵਿੱਚ ਫਰਕ ਹੈ। ਜਦ ਤੱਕ ਸਾਡੀ ਕਹਿਣੀ ਅਤੇ ਕਰਨੀ ਦੇ ਵਿੱਚ ਅੰਤਰ ਹੋਏਗਾ, ਜਦ ਤੱਕ ਸਾਡਾ ਜੀਵਨ ਪਵਿੱਤਰ ਨਹੀਂ ਹੋਏਗਾ, ਉਦੋਂ ਤੱਕ ਅਸੀਂ ਆਪਣੇ ਜੀਵਨ ਨੂੰ ਸਫਲ ਨਹੀਂ ਬਣਾ ਸਕਾਂਗੇ। ਕਾਰਨ ਕੀ ਹੈ ਕਿ ਜਿਸ ਜੀਵਨ ਦੇ ਇਹਦੇ ਵਿੱਚ ਖੋਟ ਕਿਹਦਾ? ਖੋਟ ਇਹ ਹੈ, ਜਿੱਥੋਂ ਮੈਂ ਅੰਗਰੇਜ਼ਾਂ ਤੋਂ ਗੱਲ ਕੀਤੀ ਸੀ, ਬਾਅਦ ਦੇ ਵਿੱਚ ਜਿਹੜਾ ਸਾਨੂੰ ਪੋਲੀਟੀਕਲ ਇਕਨੋਮਿਕ ਜੋ ਕਿਸਮ ਦਾ ਤੰਤਰ ਦਿੱਤਾ ਗਿਆ, ਇਸ ਤੰਤਰ ਦੇ ਵਿੱਚ ਮਨੁੱਖ ਆਜ਼ਾਦ ਨਹੀਂ ਹੈ। ਪਹਿਲਾਂ ਆਜ਼ਾਦ ਸੀ, ਜਦੋਂ ਆਜ਼ਾਦੀ ਖੁੱਸਣੀ ਸ਼ੁਰੂ ਹੋ ਜਾਂਦੀ ਹੈ, ਤਾਂ ਫਿਰ ਅਸੀਂ ਜੀਵਨ ਨੂੰ ਲਗਜ਼ਰੀ ਦੇ ਨਾਲ, ਸਹੂਲਤਾਂ ਦੇ ਨਾਲ, ਸੁੱਖ ਸਹੂਲਤਾਂ ਦੇ ਨਾਲ ਮਾਪਣਾ ਸ਼ੁਰੂ ਕਰ ਦਿੰਦੇ ਹਾਂ। ਇਸ ਮਾਪਦੌੜ ਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਹੈ, ਅਸੀਂ ਦੋਸ਼ੀ ਨਹੀਂ ਹਾਂ। ਕਾਰਨ ਇਹ ਹੈ ਕਿ ਅਸੀਂ ਕਿਰਤ ਦੇ ਸਿਧਾਂਤ ਨੂੰ ਸਮਝਿਆ ਨਹੀਂ, ਅਤੇ ਇਸ ਕਰਕੇ ਮੈਂ ਬਾਬਾ ਜੀ ਨੂੰ ਵਧਾਈ ਦਿੱਤੀ ਸੀ ਕਿ ਜਿਹੜਾ ਇਹ ਸੈਮੀਨਾਰ ਕੀਤਾ, ਡਾਕਟਰ ਜੋਤ ਸਿੰਘ ਜੀ ਨੇ ਇਹਦੀ ਮਤਲਬ ਪਲਾਨਿੰਗ ਕੀਤੀ ਹੈ। ਇਹ ਅਸੀਂ ਗੱਲ ਹਜੇ ਤੋਰੀ ਹੈ, ਜਦੋਂ ਗੱਲ ਅੱਗੇ ਚੱਲੇਗੀ ਤਾਂ ਸਾਡਾ ਜਿਹੜਾ ਗੁਰੂ ਸਾਹਿਬਾਨ ਨੇ ਜਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਕਿਰਤ ਦੇ ਮਾਡਲ ਨੇ ਸਾਡੇ ਸਾਹਮਣੇ ਆਉਣਗੇ, ਅਤੇ ਅਸੀਂ ਆਪਣੇ ਜੀਵਨ ਨੂੰ ਹੋਰ ਸਫਲ ਬਣਾਵਾਂਗੇ। ਸਮਾਂ ਬਹੁਤ ਹੈ, ਪ੍ਰਧਾਨ ਜੀ ਨੇ ਇਸ਼ਾਰਾ ਕਰ ਦਿੱਤਾ ਕਿ ਤੁਸੀਂ ਸਮਾਪਤ ਕਰੋ, ਇਹਦੇ ਨਾਲ ਹੀ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।